जय श्री महला पंजमा कर चौथा दो पदे एक ओंकार सतगुर प्रसाद जयत श्री राग है पंजवें पातशाह महाराज जी के वचन हैं कर चौथा दो पदे हैं एक ओंकार सतगुर प्रसाद एक ओ अकाल पुरख वाहिगुरु जी जिन्हां दी कृपा सारियां ते वरत रही है वरस रही है तानु गुरु नानक साहब जी दे पावन चरणां दे नाल जुड़न करके बाजां वाले कलगियां वाले सतगुरां दे हुक्म जो हन गुरु ग्रंथ जी मान्यो प्रगट गुरां की देह जाका हिरदा शुद्ध है खोज शब्द मिले शब्द तुहाडा गुरु है शब्द दा अंचल पल्ला पकड़ लेना इस भाव सागर तो पार हो जाओगे। धन धन गुरु ग्रंथ साहिब महाराज जी की पावन गुरबाणी शब्द है सिखो हो शब्द प्यारियो जन्म वर्ण की टेक। सतगुरु जी फरमाते हैं अब मैं सुख पायो गुरिया गए जो जो भी नाम जपते हैं गुरु दे लड़ लग जाते हैं। सतगुरु जी फरमाते हैं असा हुण धन धन साहिब सतगुरु गुरदेव पिता गुरु रामदास महाराज जी के हुक्म मन के बड़े सुख की प्राप्ति कर ली है गुरु की आग्ञा विच रह के हुक्म विच रह के। वाकया धन गुरु अर्जन देव सच्चे पातशाह जी महाराज पंजवें गुरु नानक सतगुरु सच्चे पातशाह जी शहीदां दे सरताज जिवें जिवें सतगुरु जी आग्ञा करते सन लाहौर चले जाओ जो जो भी हुक्म करते सन गुरदेव पिता धन गुरु रामदास महाराज जी के हुक्म नूं आग्ञा नूं सत करके मनते सन। सानू भी गुरबाणी तो सिख्या लैनी बनती है जे गुरु साहिब जी की आग्ञा में चलांगे जिवें सतगुरु जी कह रहे हैं फरमा रहे हैं अब मैं सुख पायो गुरे आ गए। असा बड़ा सुख पाया है साध संगत जे आपां भी गुरु का हुक्म मनांगे जिथे सानू जोड़ गए हैं गुरबाणी के नाल शब्द के नाल सतगुरु जी असानू भी बड़ा सुख मिलेगा तन करके मन करके। एदे वास्ते सतगुरु पंजवें पातशाह जी फरमाते हैं ये सुख किवें मिलता है तजी सियानप चिंत विसारी अहम छोड़ियो है त्याग। सियानप बंदे नूं छड़नी पैंदी है सियाणपां काम नहीं आउंदियां ते ना ही सियाणपां नाल जांदियां हन। जदों इस शरीर दा समां मुक जांदा है उम्र मुक जांदी है सहस सियाणपां लख होए ता इक ना चले नाल। दुनिया विच ही बंदा सियाणपां दिखाउंदा रहिंदा है अपणियां सियाणपां वरतदा रहिंदा है पर जदों दीवे दे विचों तेल मुक जांदा है कोई भी सियाणप नाल नहीं जांदी। सतगुरु जी फरमाते हैं तजी सियाणप असा सियाणप छड़ दित्ती गुरु की आग्ञा मन ली चिंत विसारी जिस चिंता की पकड़ विच पूरी दुनिया के जीव बन्ने पए हन पकड़े पए हन उस नूं असा छड़ दित्ता।
ਸਮਝਾਉਂਦੇ ਤਾਂ ਬਹੁਤ ਹਨ ਸਤਿਗੁਰੂ ਜੀ ਹਰ ਇੱਕ ਜੀਵ ਨੂੰ, ਨਾਨਕ ਚਿੰਤਾ ਮਤ ਕਰੋ, ਚਿੰਤਾ ਤੇ ਸਹੀ ਹੈ ਜਲ ਮਹਿ ਜੀ ਉਪਾਇਨ ਤੇ ਨਾ ਭੇਰੋ ਜੀ ਤੇ ਨਾ ਚਿੰਤਾ ਕਰਿਆ ਕਰੋ। ਜਿਸ ਵਾਹਿਗੁਰੂ ਨੇ ਇਹ ਜ਼ਿੰਦਗੀ ਦਿੱਤੀ ਹੈ, ਜਿਹਨੂੰ ਉਪਾਈ ਮੇਦਨੀ ਸੋਈ ਕਰਦਾ ਸਾਰ, ਉਸ ਵਾਹਿਗੁਰੂ ਨੂੰ ਸਾਰੀ ਚਿੰਤਾ ਹੁੰਦੀ ਹੈ। ਬੰਦਾ ਐਵੇਂ ਚਿੰਤਾ ਕਰਦਾ ਹੈ। ਗੁਰਦੇਵ ਪੰਜਵੇਂ ਪਾਤਸ਼ਾਹ ਫਰਮਾਉਂਦੇ ਹਨ, ਅਸਾਂ ਚਿੰਤਾ ਵਿਸਾਰ ਦਿੱਤੀ, ਛੱਡ ਦਿੱਤੀ। ਅਹੰਗ ਛੋੜਿਓ ਹੈ ਤਿਆਗ, ਅਹੰਗ ਆਦ ਅਹੰਕਾਰ ਆਦ, ਕਿਸ ਗੱਲ ਦਾ ਅਹੰਕਾਰ ਹੈ? ਇਹ ਸਾਰਾ ਕੁਝ ਛੱਡਣ ਬਾਰੇ ਸਿੱਖਿਆ ਦੇ ਰਹੇ ਹਨ ਜੀਵਾਂ ਨੂੰ, ਦੁਨੀਆਂ ਦੇ ਸੰਸਾਰ ਦੇ ਜਿੰਨੇ ਵੀ ਜੀ ਜੰਤ ਹਨ, ਜਿਨ੍ਹਾਂ ਦੇ ਕੋਲ ਮਾਨਸ ਜਨਮ ਹੈ, ਜਿਨ੍ਹਾਂ ਕੋਲ ਸੋਝੀ ਹੈ ਸਮਝਣ ਦੀ। ਸਿਆਣਪਾਂ ਛੱਡ ਦਿਓ, ਚਿੰਤਾ ਛੱਡ ਦਿਓ, ਅਹੰਕਾਰ ਛੱਡ ਦਿਓ, ਤਿਆਗ ਦਿਓ ਸਭ ਕੁਝ, ਮਾਲਕ ਤੇ ਡੋਰੀ ਛੱਡ ਦਿਓ। ਆਖਣ ਲੱਗ ਪਾਓ ਪ੍ਰਭ ਡੋਰੀ ਹਾਥ ਤੁਮਾਰੇ, ਰਹਾਓ ਸਤਿਗੁਰੂ ਜੀ। ਦੇਖਦੇ ਹਨ ਪੂਰੀ ਦੁਨੀਆ ਮੋਹ ਦੇ ਚੱਕੜ ਵਿੱਚ ਪਈ ਹੋਈ ਹੈ। ਜਾਂ ਦੇਖਿਓ ਤਾਂ ਸਗਰ ਮੋਹੇ ਮੋਹਿਓ, ਅਸੀਂ ਦੇਖਿਆ ਹਰ ਕੋਈ ਮੋਹਿਆ ਪਿਆ ਹੈ। ਤਿਤ ਸਰ ਵਰਣ ਭੈਲੇ ਨਿਵਾਸਾ ਪਾਣੀ, ਪਾਵਕ ਮੋਹ ਕੀ ਆ ਪੰਕਜ ਮੋਹ, ਪਗ ਨਹੀਂ ਚੱਲ ਹਮ ਦੇਖਾ ਤਹਿ ਡੂਬੀ ਹੈ। ਜਾਂ ਦੇਖੋ ਸਤਿਗੁਰੂ ਜੀ ਹੁਕਮ ਕਰਦੇ ਹਨ, ਜਿੱਧਰ ਵੀ ਅਸੀਂ ਤੱਕਦੇ ਹਾਂ ਦੇਖਦੇ ਹਾਂ ਤਾਂ ਸਗਲ ਮੋਹੇ ਮੋਹਿਓ, ਹਰ ਕੋਈ ਮੋਹਿਆ ਪਿਆ ਹੈ। ਕੋਈ ਕਿਸੇ ਨਾਲ, ਕੋਈ ਕਿਸੇ ਨਾਲ, ਕੋਈ ਧਨ ਨਾਲ, ਕੋਈ ਦੌਲਤ ਨਾਲ, ਕੋਈ ਪੁੱਤਰਾਂ ਨਾਲ, ਕੋਈ ਧੀਆਂ ਨਾਲ, ਬੜਾ ਕੁਝ ਹੈ ਦੁਨੀਆਂ ਤੇ, ਉਹਨਾਂ ਨਾਲ ਸਭਨਾਂ ਦੇ ਮਨ ਮੋਹੇ ਪਏ ਹਨ। ਸਤਿਗੁਰੂ ਜੀ ਹੁਕਮ ਕਰਦੇ ਹਨ ਇਹ ਤੱਕ ਕੇ ਤਾਂ ਸਰਨ ਪਰਿਓ ਗੁਰ ਭਾਗ, ਅਸੀਂ ਭੱਜ ਕੇ ਸਤਿਗੁਰਾਂ ਦੀ ਸ਼ਰਨ ਵਿੱਚ ਪੈ ਗਏ ਹਾਂ। ਸਤਿਗੁਰੂ ਜੀ ਸਾਨੂੰ ਬਚਾਓ, ਸਾਰੀ ਦੁਨੀਆਂ ਦੇ ਜੀਆਂ ਵਾਸਤੇ ਸਿੱਖਿਆ ਹੈ। ਜਦੋਂ ਦੇਖੋ ਹਰ ਕੋਈ ਮੋਹ ਵਿੱਚ ਮੋਹਿਆ ਪਿਆ ਹੈ, ਇਸ ਚਿੱਕੜ ਵਿੱਚ ਫਸਿਆ ਪਿਆ ਹੈ, ਭੱਜ ਕੇ ਗੁਰੂ ਦੀ ਸ਼ਰਨ ਵਿੱਚ ਚਲੇ ਜਾਓ 701 ਅੰਗ ਤੇ। ਇਹ ਸਿੱਖਿਆ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰ ਰਹੇ ਹਨ। ਜਾਂ ਦੇਖੋ ਤਾਂ ਸਗਲ ਮੋਹੇ ਮੋਹਿਓ, ਤਾਂ ਸਰਨ ਪਰਿਓ ਗੁਰ ਭਾਗ, ਭੱਜ ਕੇ ਗੁਰੂ ਦੀ ਸ਼ਰਨ ਵਿੱਚ ਪੈ ਜਾਓ। ਤੇ ਜਦੋਂ ਗੁਰੂ ਦੀ ਸ਼ਰਨ ਵਿੱਚ ਜਾਵਾਂਗੇ, ਕਰ ਕਿਰਪਾ ਟਹਿਲ ਹਰ ਲਾਇਓ, ਤੇ ਸਤਿਗੁਰੂ ਇਸ ਵੇਲੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਸਤਿਗੁਰੂ ਹਨ, ਰੋਜ਼ ਪੜ੍ਹਦੇ ਹਾਂ ਗੁਰੂ ਗ੍ਰੰਥ ਜੇ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੇਸ ਮਾਈ ਓਲਡ ਟੂ ਆਲ ਸਿੱਖਸ, ਯੂਅਰ ਗੁਰੂ ਇਜ਼ ਗੁਰੂ ਗ੍ਰੰਥ ਸਾਹਿਬ ਜੀ ਫਾਰ ਐਵਰ ਆਫਟਰ। ਸਾਡੇ ਤੋਂ ਬਾਅਦ ਵਿੱਚ ਹੁਣ ਇਹੋ ਤੁਹਾਡੇ ਗੁਰੂ ਹਨ, ਸ਼ਬਦ ਹੀ ਤੁਹਾਡਾ ਗੁਰੂ ਹੈ, ਇਹੋ ਤੁਹਾਨੂੰ ਸਿੱਖਿਆ ਬਖਸ਼ਿਸ਼ ਕਰੇਗਾ। ਤੁਹਾਡੇ ਅੰਧਕਾਰ ਵਿੱਚ, ਇਹ ਦੁਨੀਆ ਅੰਧਕਾਰ ਹੈ, ਇਹ ਏਡਾ ਵੱਡਾ ਖੂਹ ਹੈ, ਇੱਥੇ ਹਰ ਕੋਈ ਡੁੱਬਿਆ ਪਿਆ ਹੈ, ਇਹਦੇ ਵਿੱਚ ਪ੍ਰਕਾਸ਼ ਕੋਈ ਨਹੀਂ। ਜਿਵੇਂ ਜਿਵੇਂ ਗੁਰਬਾਣੀ ਪੜਾਂਗੇ, ਅੰਧਕਾਰ ਮਹਿ ਭਇਓ ਪ੍ਰਗਾਸ, ਚਾਨਣਾ ਹੋਣ ਲੱਗ ਪਵੇਗਾ ਮਨ ਰੂਪੀ ਹਿਰਦੇ ਰੂਪੀ, ਇਸ ਇਹ ਵੀ ਖੂਹ ਹੀ ਹੈ, ਪਰਦਾ ਨਹੀਂ ਸਾਰੀ ਜ਼ਿੰਦਗੀ। ਤੇ ਸਤਿਗੁਰੂ ਸੇਵਾ ਵਿੱਚ ਲਾ ਦਿੰਦੇ ਹਨ। ਦੇਖੋ ਕਿਵੇਂ ਦਰਬਾਰ ਸਾਹਿਬ ਸੰਗਤਾਂ ਸੇਵਾ ਕਰਦੀਆਂ ਹਨ, ਗੁਰੂ ਘਰਾਂ ਵਿੱਚ, ਪਟਨਾ ਸਾਹਿਬ, ਹਜ਼ੂਰ ਸਾਹਿਬ, ਜਿੱਥੇ ਜਿੱਥੇ ਵੀ ਗੁਰੂ ਘਰ ਹੈ, ਸਾਧ ਸੰਗਤ ਕਿੰਨੀ ਸੇਵਾ ਕਰਦੀ ਹੈ। ਸੇਵਾ ਨੂੰ ਟਹਿਲ ਵੀ ਆਖਦੇ ਹਨ। ਕਰ ਕਿਰਪਾ
ਪਹਿਲ ਹਰ ਲਾਇਓ। ਉਹ ਵਾਹਿਗੁਰੂ ਜੋ ਹਰ ਹਨ, ਜਿਨ੍ਹਾਂ ਦਾ ਵਾਸਾ ਸਰਗੁਣ ਸਰੂਪ ਕਰਕੇ ਸਾਰਿਆਂ ਦੇ ਵਿੱਚ ਹੈ, ਉਹਨਾਂ ਦਾ ਨਾਮ ਵੀ ਦੁੱਖ ਮੇਟਣ ਵਾਲਾ ਹੈ। ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ, ਕਰ ਕਿਰਪਾ। ਜਦੋਂ ਉਹ ਕਿਰਪਾ ਕਰਦੇ ਨੇ ਤਾਂ ਸੇਵਾ ਵਿੱਚ, ਟਹਿਲ ਵਿੱਚ, ਗੁਰੂ ਦੀ ਟਹਿਲ ਵਿੱਚ ਇਹ ਮਨ ਲੱਗ ਜਾਂਦਾ ਹੈ। ਜਦੋਂ ਗੁਰੂ ਦੀ ਸੇਵਾ ਵਿੱਚ ਇਹ ਮਨ ਲੱਗ ਜਾਵੇ ਤਾਂ ਜਮ ਛੋੜੀ ਮੋਰੀ ਲਾਗ, ਤੇ ਜਮ ਜਿਹੜੇ ਨੇ ਜਿਹੜੇ ਲੱਗਣੇ ਸੀ ਜਦੋਂ ਦੇਹ ਛੱਡਾਂਗੇ ਉਹ ਕੰਮ ਮੁੱਕ ਜਾਂਦਾ ਹੈ। ਜਦੋਂ ਗੁਰੂ ਦੀ ਸੇਵਾ ਵੱਲ ਸਤਿਗੁਰੂ ਅਕਾਲ ਪੁਰਖ ਕਿਰਪਾ ਕਰਨ, ਕਰ ਕਿਰਪਾ ਟਹਿਲ ਹਰ ਲਾਇਓ, ਤਾਂ ਜਮ ਛੋੜੀ ਮੋਰੀ ਲਾਗ। ਹੁਣ ਜਮ ਨਹੀਂ ਮੈਨੂੰ ਲੱਗ ਸਕਦੇ, ਸੁਣ ਕੇ ਜਮ ਕੇ ਦੂਤ ਨਾ ਤੇਰੇ ਛੱਡ ਜਾ। ਤਰਿਓ ਸਾਗਰ ਪਾਵਕ ਕੋ, ਆ ਦੁਨੀਆਂ ਪਿਆਰਿਓ ਅੱਗ ਦਾ ਸਾਗਰ ਹੈ, ਪਾਵਕ ਅੱਗ ਨੂੰ ਫਰਮਾਉਂਦੇ ਹਨ। ਕ੍ਰੋਧ ਨਾਲ, ਗੁੱਸੇ ਨਾਲ ਦੁਨੀਆਂ ਜਲੀ ਪਈ ਹੈ, ਕਾਮ ਅਤੇ ਕ੍ਰੋਧ ਨਾਲ। ਪੜਿਆ ਕਰੋ ਗੁਰਬਾਣੀ ਵਿੱਚੋਂ, ਕਾਮ ਕ੍ਰੋਧ ਜਲਿਆ ਸੰਸਾਰੇ, ਜਲਿਆ ਪਿਆ ਹੈ ਸੰਸਾਰ ਕ੍ਰੋਧ ਦੀ ਅੱਗ ਦੇ ਨਾਲ, ਕਾਮ ਦੀ ਅੱਗ ਦੇ ਨਾਲ। ਇਕੱਠਾ ਲਿਖਿਆ ਹੈ ਸਤਿਗੁਰਾਂ ਨੇ, ਕਾਮ ਕ੍ਰੋਧ ਜਲਿਓ ਸੰਸਾਰ। ਤੇ ਇਸ ਅੱਗ ਵਿੱਚ ਜਦੋਂ ਇਹ ਮਨ ਸੜਦਾ ਭੁੱਜਦਾ ਹੈ ਕਾਮ ਵਿੱਚ, ਕ੍ਰੋਧ ਵਿੱਚ, ਤੇ ਹੁਕਮ ਹਨ ਕਾਮ ਕ੍ਰੋਧ ਕਿਨੇ ਨਾ ਪਾਇਓ, ਇਹਨਾਂ ਵਿੱਚ ਰਹਿ ਕੇ ਵਾਹਿਗੁਰੂ ਨੂੰ ਨਹੀਂ ਪਾਇਆ ਜਾ ਸਕਦਾ। ਮਾਲਕ ਮਿਹਰ ਕਰਨ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਜਿਵੇਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਫਰਮਾ ਰਹੇ ਹਨ, ਇਹ ਸਾਗਰ ਜਿਹੜਾ ਅੱਗ ਦਾ ਹੈ ਇੱਥੋਂ ਤਰ ਕੇ ਲੰਘ ਜਾਈਦਾ ਹੈ। ਤਰਿਓ ਸਾਗਰ ਪਾਵਕ ਕੋ, ਪਾਵਕ ਕੋ ਅੱਗ ਦਾ ਸਾਗਰ ਹੈ। ਹੁਣ ਦੇਖੋ ਘਰਾਂ ਵਿੱਚ ਅੱਗ ਵਰਸ ਰਹੀ ਹੈ, ਕ੍ਰੋਧ ਨਾਲ ਸ਼ਹਿਰਾਂ ਦੇ ਸ਼ਹਿਰ, ਮੁਲਕਾਂ ਦੇ ਮੁਲਕ ਕ੍ਰੋਧ ਵਸ ਹੋ ਕੇ, ਇੰਜ ਲੱਗਦਾ ਹੈ ਪਾਵਕ ਹੀ ਪਾਵਕ ਹੈ, ਅਗਨ ਹੀ ਅਗਨ ਹੈ। ਗੁਰਬਾਣੀ ਦੀ ਸੋਝੀ ਪਵੇ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਜਲ ਰੂਪ ਹੋ ਕੇ ਜਦੋਂ ਵਰਸਦਾ ਹੈ ਤਾਂ ਇਹ ਅੱਗ ਬੁੱਝਦੀ ਹੈ ਕਾਮ ਦੀ ਤੇ ਕ੍ਰੋਧ ਦੀ, ਤੇ ਬੰਦਾ ਤਰ ਜਾਂਦਾ ਹੈ ਇਸ ਭਾਵ ਸਾਗਰ ਤੋਂ, ਅੱਗ ਦੇ ਸਾਗਰ ਤੋਂ। ਤਰਿਓ ਸਾਗਰ ਪਾਵਕ ਕੋ, ਚੋ ਸੰਤ ਭੇਟੇ ਵੱਡ ਭਾਗ। ਜਦੋਂ ਸੰਤਾਂ ਮਹਾਂਪੁਰਖਾਂ ਦੀ, ਧੰਨ ਗੁਰੂ ਨਾਨਕ ਸਾਹਿਬ ਜੀ ਦੀ, ਕਲਗੀਆਂ ਵਾਲੇ, ਬਾਜਾਂ ਵਾਲੇ ਸਤਿਗੁਰਾਂ ਦੀ, ਅਕਾਲ ਪੁਰਖ ਵਾਹਿਗੁਰੂ ਜੀ ਹਮਰੋ ਕਰਤਾ ਬਡੋ ਬਬੇ ਕੀ ਆਪੇ ਸੰਤ ਕਹਾਵੇ, ਬਾਬਾ ਜੀ ਦੀ ਸੰਗਤ ਹੋ ਜਾਵੇ। ਆ ਜਿੰਨੇ ਵੀ ਸੰਤ ਹਨ ਗੁਰਬਾਣੀ ਦੇ ਵਿੱਚ, ਨਾਮਦੇਵ ਜੀ ਹਨ, ਕਬੀਰ ਜੀ ਹਨ, ਫਰੀਦ ਜੀ ਹਨ, ਬੇਣੀ ਜੀ ਹਨ, ਜੈਦੇਵ ਜੀ ਹਨ, ਸਾਰੇ ਨਾਮ ਤੁਸੀਂ ਆਪ ਪੜਿਆ ਕਰੋ। ਇਹਨਾਂ ਦੀ ਗੁਰਬਾਣੀ ਨੂੰ ਜਦੋਂ ਇਹ ਕੰਨ ਸੁਣਦੇ ਹਨ, ਇਹ ਵੀ ਸੰਤਾਂ ਦੀ ਸੰਗਤ ਹੈ, ਗੁਰੂ ਵੀ ਸੰਤ ਰੂਪ ਹਨ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁੱਝ ਗਈ। ਅੱਗ ਦਾ ਸਾਗਰ ਅਡੋਲੇ ਦੇ ਤੋਂ ਲੰਘ ਜਾਈਦਾ ਹੈ ਜਦੋਂ ਸੰਤਾਂ ਦੀ, ਸਤਿਗੁਰਾਂ ਦੀ ਸੰਗਤ ਹੋ ਜਾਂਦੀ ਹੈ। ਤਰਿਓ ਸਾਗਰ ਪਾਵਕ ਕੋ, ਜੋ ਸੰਤ ਭੇਟੇ ਵੱਡ ਭਾਗ। ਜੇ ਕਿਤੇ ਭਾਗ ਚਮਕ ਜਾਣ, ਸਤਿਗੁਰਾਂ ਦਾ ਮਿਲਾਪ ਹੋ ਜਾਵੇ, ਸੰਤਾਂ ਦਾ ਮਿਲਾਪ ਹੋ ਜਾਵੇ, ਪਰ ਇਹ ਤਾਂ ਹੁੰਦਾ ਹੈ ਜੇ ਗੁਰੂ ਦੀ ਸੇਵਾ ਨਾਲ ਜੁੜੋ। ਸਤਿਗੁਰ ਕੀ ਸੇਵਾ ਸਫਲ ਹੈ।
गुरु की टहल विच जुड़ो। जन नानक सरब सुख पाए, सतगुरु जी फरमाउंदे हन, धन गुरु अर्जन देव सच्चे पातशाह, पंजवें धन गुरु नानक देव सच्चे पातशाह महाराज जी, सारे सुख मिल जांदे हन मन नूं। अपने वालों फरमाउंदे हन सतगुरु जी, असां सारे सुख पा लए हन। वाहिगुरु जी दा मिलाप सानूं हो गया है। धन धन गुरुदेव पिता धन गुरु रामदास महाराज जी ने कृपा कर दिती है। बैठा सोढ़ी पातशाह रामदास, सतगुरु कहावे पूर्ण ताल खटाया, अमृत सर विच जोत जगा। बड़ी कृपा कर दिती है साढ़े ते, असा आग्या मनी है, सियाणपां छड़ दित्तियां हन, चिंतावां सारियां अहं आद सब कुछ त्याग दिता है। सिर्फ सतगुरु जी दी गुरदेव पिता दा वचन जो सी, हुक्म जो सी, उसनू मन्या है। साध संगत दी टहल कीती है, संगत दी सेवा कीती है, सतगुरां दी सेवा कीती है। मालिक ने, अकाल पुरख जी ने बड़ी कृपा कीती है, कर कृपा टहल हर लायो। प्यारे हो, जदों गुरु घर सेवा करिए, समझो भाग चमक पैंदे हन। जम नेड़े नहीं आ सकते, तां जम छोटी मोरी लाग, करियो सागर पावक कुआ, अग दा सागर है प्यारियो, बिना सतगुरां तों इह तरिया नहीं जाणा। नाम जपण तों बिना इस सागर तों नहीं तर सकदे, इह सागर सोई तरै जो हर गुण गावे। इह अग दा सागर है, जिधर देखो जीव अग वांगू पड़के होए हन, किधरे शांति नजर नहीं आती। जे शांति है तां गुरु दे दर ते, तां गुरु नानक साहिब जी दे घर विच सांत पाई गुर सतगुर पूरे। जन नानक सरब सुख पाए, सतगुरु जी फरमाउंदे हन असां सारे सुख पा लए हन। मोरो हर चरनी चित लाग, साडा चित वाहिगुरु दे चरना नाल हुण जुड़ गया है। जैत श्री महला पंजवां। इस शब्द विच भी जैत श्री राग है, पंजवें पातशाह महाराज जी दे वचन हन, 701 अंग है धन धन गुरु ग्रंथ साहिब महाराज जी दी पावन गुरबाणी दा। जदों मन विच वाहिगुरु दे मंत्र दा ध्यान धारण करो, यह मन जपदा रवे वाहिगुरु वाहिगुरु, मूल मंत्र जपदा रवे ओ अंकार सतनाम करता पुरख, निरपौ निर्वैर अकाल मूरत अजूनी साहिब गुर प्रसाद, निरपौ निर्वैर अकाल मूरत अजूनी साहिब गुर प्रसाद। ओ निरपौ हन, निर्वैर हन, निर्दोखी निरंकार हन, निर्दोखी निरंकार हो। पढ़िया करो गुरबाणी दे विचों, दसम दी बाणी चों भी पढ़िया करो, ओ अकाल पुरख निरंकार हन, ओ नहीं किसे नाल कोई दुख किसे नूं नहीं देंदे, दुख अपने कर्मां दा, क्योंकि जो जो बीजिया है। वाहिगुरु तों दूर बंदा हो गया है ए मन, तां करके दुख लभदे हन। जिन्नी दूरी है अपने निज घर तों, उन्नी उदासी है। जैत सरी महला पंजवां, मन मह सतगुर ध्यान धर। जदों मन विच सतगुरु जी दा ध्यान धर लो, मन विच धरना है, अजड़ा मन है, क्यों मन ही भजा फिरदा है सारे पासे। गुण भी गाउंदा है पर रौला बड़ा पाउंदा है, मन कर कब हूं ना हर गुण गायो, बातन ही असमान गिरायो।
ਕਿਨ ਨੂੰ ਸਮਝਾਉਂਦੇ ਹਨ ਸਤਿਗੁਰੂ ਜੀ ਕਿ ਜਦੋਂ ਕਿਰਪਾ ਹੋ ਜਾਵੇ ਉਦੋਂ ਮਨ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਧਿਆਨ ਭਰਿਆ ਜਾਂਦਾ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਧਿਆਨ ਧਰਦਿਆਂ ਹੀ ਕਿਉਂਕਿ ਉਹ ਨਾਰਾਇਣ ਸਰੂਪ ਹਨ ਆਪ ਨਾਰਾਇਣ ਕਲਾਤਾਰ ਜਗ ਮਹਿ ਪਰਵਰਿਓ ਸਮਝੋ ਕਿ ਅਕਾਲ ਪੁਰਖ ਜੀ ਦੇ ਨਾਲ ਧਿਆਨ ਜੁੜ ਗਿਆ ਉਹ ਨਾਨਕ ਨਿਰੰਕਾਰੀ ਹਨ ਸਰਗੁਣ ਵੀ ਹਨ ਨਿਰਗੁਣ ਵੀ ਹਨ ਨਿਰਆਕਾਰ ਵੀ ਹਨ ਸਾਰਿਆਂ ਨੂੰ ਸਮਝਾਉਂਦੇ ਹਨ ਆਪਣੇ ਗੁਰੂ ਦਾ ਧਿਆਨ ਧਰਿਆ ਕਰੋ ਮਨ ਮਹਿ ਸਤਿਗੁਰ ਧਿਆਨ ਧਰਾ ਜ਼ਿੰਦਗੀਆਂ ਲੰਘ ਜਾਂਦੀਆਂ ਹਨ ਉਮਰਾਂ ਮੁੱਕ ਜਾਂਦੀਆਂ ਹਨ ਪਰ ਧਿਆਨ ਨਹੀਂ ਧਰਿਆ ਜਾਂਦਾ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚਾਂ ਕਾ ਗੁਰ ਏਕ ਧਿਆਨ ਨਾ ਗੁਰ ਮੰਤਰ ਜਪਿਆ ਜਾਂਦਾ ਹੈ ਨਾ ਸਤ ਨਾਮ ਜਪਿਆ ਜਾਂਦਾ ਹੈ ਕਿਉਂਕਿ ਸਤ ਨਾਮ ਸੁਖਦਾਈ ਹੈ ਹੁਕਮ ਹਨ ਮਨ ਨੂੰ ਜਪ ਮਨ ਸਤਨਾਮ ਜੇ ਮਨ ਕਵੇ ਕਿੰਨਾ ਕੁ ਚਿਰ ਜਪਾਂ ਤੇ ਸਤਪੁਰਾਂ ਦੇ ਹੁਕਮ ਹਨ ਸਦਾ ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਜਪਿਆ ਕਰ ਗੁਰਮੰਤਰ ਨੂੰ ਜਪਿਆ ਕਰ ਨਾਲ ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ ਜਦੋਂ ਆਪਣੇ ਸਤਿਗੁਰਾਂ ਦਾ ਧਿਆਨ ਧਰੇਗਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਬਾਜਾਂ ਵਾਲੇ ਕਲਗੀਆਂ ਵਾਲੇ ਸਤਿਗੁਰਾਂ ਦਾ ਪ੍ਰੈਜੈਂਟ ਟਾਈਮ ਤੇ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦ੍ਰਿੜਿਓ ਗਿਆਨ ਤਾਂ ਗਿਆਨ ਦ੍ਰਿੜ ਹੋ ਜਾਵੇਗਾ ਪੱਕਾ ਹੋ ਜਾਵੇਗਾ ਦੀਵਾ ਬਲ ਪਵੇਗਾ ਮਨ ਦੇ ਅੰਦਰ ਚਾਨਣਾ ਹੋ ਜਾਵੇਗਾ ਜਿਵੇਂ ਜਿਵੇਂ ਆਖੇਗਾ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜਿਵੇਂ ਸਾਹ ਆਉਂਦੇ ਹਨ ਇਹ ਐਵੇਂ ਨਾ ਚਲੇ ਜਾਣ ਇਹਨਾਂ ਸਾਹਾਂ ਦੇ ਨਾਲ ਜਪਿਆ ਜਾਵੇ ਸਤਨਾਮ ਸ੍ਰੀ ਵਾਹਿਗੁਰੂ ਸੰਭਾਲੇ ਸਾਹੇ ਸਾਹੇ ਬਿਰਥਾ ਕੋਈ ਨਾ ਜਾਏ ਜੇ ਆਵੇ ਤੋ ਦੁਆ ਦ੍ਰਿੜਿਓ ਗਿਆਨ ਮੰਤਰ ਹਰ ਨਾਮਾ ਮੰਤਰ ਹੋਰ ਕੋਈ ਮੰਤਰ ਨਹੀਂ ਜਪਣਾ ਵਾਹਿਗੁਰੂ ਗੁਰ ਮੰਤਰ ਹੈ ਜਪ ਹੋਮੈ ਕੋਈ ਮੰਤਰ ਹਰ ਨਾਮਾ ਜੋ ਹਰ ਇੱਕ ਵਿੱਚ ਵਸ ਰਹੇ ਹਨ ਹਰ ਇੱਕ ਜੀ ਦੇ ਵਿੱਚ ਮਾਲਾ ਵੀ ਪਕੜਨ ਦੀ ਲੋੜ ਨਹੀਂ ਹਰ ਹਰ ਅੱਖਰ ਇਹ ਦੋਏ ਮਾਲਾ ਹਰ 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 ਜਿਵੇਂ ਪੜੀਦਾ ਹੈ ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ ਹਰ ਕਾ ਨਾਮ ਧਿਆਏ ਕੈ ਉਹ ਹਰਿਆ ਭਾਈ ਕਰਮ ਲਿਖਣ ਤੇ ਪਾਈਏ ਇਹ ਰੁੱਤ ਸੁਹਾਈ ਹਰ ਵੀ ਕਹਿ ਦਿਓ ਇਹ ਵੀ ਉਹਨਾਂ ਦਾ ਇਨਾਮ ਹੈ ਵਾਹਿਗੁਰੂ ਜੀ ਦਾ ਮਨ ਮੈਂ ਸਤਿਗੁਰ ਧਿਆਨ ਧਰਾ ਦ੍ਰਿੜਿਓ ਗਿਆਨ ਮੰਤਰ ਹਰ ਨਾਮਾ ਪਰ ਤਾਂ ਦ੍ਰਿੜ ਕੀਤਾ ਜਾਂਦਾ ਹੈ ਪ੍ਰਭ ਜੀ ਉਹ ਮਾਇਆ ਕਰਾ ਜਦੋਂ ਅਕਾਲ ਪੁਰਖ ਕਿਰਪਾ ਕਰਨ ਸਾਡੀ ਅਰਦਾਸ ਬੇਨਤੀ ਹੋਵੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ ਧੰਨ ਗੁਰੂ ਨਾਨਕ ਸਾਹਿਬ ਸਾਡੇ ਤੇ ਮਿਹਰ ਕਰੋ ਅਕਾਲ ਪੁਰਖ ਵਾਹਿਗੁਰੂ ਜੀ ਮਿਹਰ ਕਰੋ ਰਹਾਓ ਫਿਰ ਜਾ ਕੇ ਕਿਤੇ ਕਾਲ ਦਾ ਜਾਲ ਜਿਹੜਾ ਨਾ ਇਹਦੇ ਤੋਂ ਬਚੀਦਾ ਇਹਨੇ ਤੇ ਕਾਲ ਦਾ ਜਾਲ ਅੱਖਾਂ ਤੇ ਵੀ ਪੈਣਾ ਜੀਭ ਤੇ ਵੀ ਪੈਣਾ ਕੰਨਾਂ ਤੇ ਵੀ ਪੈਣਾ ਕੰਨਾਂ ਦੀ ਵੀ ਅੱਜ ਆਵਾਜ਼ ਕੱਟੇਗੀ ਅੱਖਾਂ ਦਾ ਦੇਖਣਾ ਵੀ ਕੱਟੇਗਾ ਰੋਸ਼ਨੀ ਜੋਤੀ ਕੱਟੇਗੀ ਅਜੀਬ ਵੀ ਲੜਖੜਾਏਗੀ ਵਾਹਿਗੁਰੂ ਵੀ ਨਹੀਂ ਆਖਿਆ ਜਾਵੇਗਾ ਜਾਲ ਪੈ ਜਾਏਗਾ ਕਾਲ ਜਾਲ ਜਿਹਵਾ ਅਰ ਨੈਣੀ ਨੈਣਾਂ ਤੇ ਵੀ ਪੈ ਜਾਵੇਗਾ ਆ ਜਿਹੜੀਆਂ ਅੱਖਾਂ ਹਨ ਇਹ ਜਾਲ
ਤੋਂ ਬਚ ਜਾਵਾਂਗੇ। ਕਾਲ ਜਾਲ ਯਾਰ ਮਹਾ ਜੰਜਾਲਾ, ਆ ਦੁਨੀਆਂ ਦਾ ਜੰਜਾਲ ਕੋਈ ਛੋਟਾ ਜੰਜਾਲ ਹੈ, ਮਹਾ ਜੰਜਾਲ ਹੈ ਬਹੁਤ ਵੱਡਾ। ਇਹਦੇ ਤੋਂ ਛੁੱਟ ਕੇ ਗੁਰੂ ਵੱਲ ਲੱਗ ਜਾਵਾਂਗੇ। ਗੁਰੂ ਆਪੇ ਕਾਰਜ ਰਾਸ ਕਰਦੇ ਰਹਿਣਗੇ। ਛੁੱਟ ਕੇ ਜਮ ਹੈ ਡਰਾ, ਜਿਹਨਾਂ ਜਮਾਂ ਦਾ ਡਰ ਲੱਗਾ ਰਹਿੰਦਾ ਹੈ ਉਸ ਡਰ ਤੋਂ ਵੀ ਛੁੱਟ ਜਾਵਾਂਗੇ, ਬਚ ਜਾਵਾਂਗੇ। ਪਰ ਤਾਂ ਜੇ ਗੁਰੂ ਦੀ ਸ਼ਰਨ ਵਿੱਚ ਆਵਾਂਗੇ। ਸਤਿਗੁਰ ਆਇਓ ਸਰਣ ਤੁਹਾਰੇ, ਆਇਓ ਦੁੱਖ ਹਰਨ ਸਰਣ ਕਰਨ ਆਪਤ ਗਹਿਓ ਚਰਨ ਆਸਰਾ, ਨਾਵ ਰੂਪ ਭਇਓ ਸਾਧ ਸੰਗ। ਸਾਧ ਸੰਗਤ ਬੇੜੀ ਬਣ ਜਾਏਗੀ, ਭਵਨਿਦ ਪਾਰ ਪਰਾ। ਇਸ ਭਵਨਿਦ ਤੋਂ ਅੱਗ ਦੇ ਸਾਗਰ ਤੋਂ ਲੰਘ ਜਾਵਾਂਗੇ। ਅਪਿਓ ਪਿਓ ਗਤ ਥੀਓ ਪਰਮਾ, ਕਹੋ ਨਾਨਕ ਅਜਰ ਜਰਾ। ਜਦੋਂ ਨਾਮ ਨੂੰ ਅੰਮ੍ਰਿਤ ਕਰਕੇ ਪੀਵਾਂਗੇ, ਜਪਦੇ ਰਿਹਾ ਕਰਾਂਗੇ ਸਤਨਾਮ ਸ੍ਰੀ ਵਾਹਿਗੁਰੂ, ਸਮਾਂ ਹੋ ਗਿਆ ਹੈ। ਦਾਸ ਦਿਲਬਾਗ ਸਿੰਘ ਪਾਸੋਂ ਗੁਰਬਾਣੀ ਦੀ ਚਾਰ ਲੀਡਸ ਯੂਕੇ ਤੋਂ ਕਥਾ ਕਰਦੇ ਹਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸਾਧ ਸੰਗਤ ਜੀ ਕਈ ਭੁੱਲਾਂ ਹੋ ਗਈਆਂ ਹਨ। ਦੋਵੇਂ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਦਾਸ ਰਾਖੀਆਂ ਮੰਗਦਾ ਹੈ। ਸਤਿਗੁਰ ਜੀ ਆਪ ਮੈਨੂੰ ਬਖਸ਼ ਦੇਣਾ, ਬਖਸ਼ ਦੇਣਾ, ਬਹੁਤ ਭੁੱਲਾਂ ਮੈਂ ਕਰ ਜਾਂਦਾ ਹਾਂ, ਧੁਕਲਾ ਕਰਨਾ ਅੱਗੇ ਪਿੱਛੇ ਪੜਿਆ ਜਾਂਦਾ ਹੈ। ਸੰਗਤ ਵਿੱਚ ਵਾਹਿਗੁਰੂ ਵੱਸਦੇ ਹਨ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਜਿਹੜਾ ਸੰਗਤ ਤੋਂ ਦੂਰ ਹੋ ਗਿਆ ਉਹ ਵਾਹਿਗੁਰੂ ਤੋਂ ਦੂਰ ਹੋ ਗਿਆ। ਸਤਿਗੁਰੂ ਜੀ ਕਿਰਪਾ ਕਰਨੀ, ਸਾਧ ਸੰਗਤ ਤੁਸੀਂ ਵੀ ਦਾਸ ਨੂੰ ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ। ਮੇਰ ਕਰਨ ਦਾ ਤਾਰ ਪਾਤਸ਼ਾਹ ਜੀ ਜੋ ਜੋ ਹੁਕਮ ਕੀਤੇ ਹਨ, ਆਗਿਆ ਵਿੱਚ ਸਤਿਗੁਰੂ ਜੀ ਕਹਿੰਦੇ ਹਨ ਰਵੋ, ਸਿਆਣਪਾਂ ਛੱਡ ਕੇ, ਚਿੰਤਾਵਾਂ ਵਾਹਿਗੁਰੂ ਤੇ ਛੱਡ ਦਿਓ, ਅਹੰਕਾਰ ਛੱਡ ਦਿਓ, ਸਭ ਕੁਛ ਤਿਆਗ ਦਿਓ। ਜੋ ਮੰਤਰ ਹੈ ਵਾਹਿਗੁਰੂ ਜੀ ਦੇ ਨਾਮ ਦਾ ਉਹ ਇਹ ਰਸਨਾ ਜਪਦੀ ਰਵੇ, ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਵਿੱਚ ਨਾਵ ਰੂਪ ਭਇਓ ਸਾਧ ਸੰਗ, ਸਾਧ ਸੰਗਤ ਵਿੱਚ ਬੰਦਾ ਆਉਣ ਲੱਗ ਪਵੇ ਤੇ ਸਮਝੋ ਬੇੜੀ ਤੇ ਚੜ ਗਿਆ। ਬੇੜੀ ਤੇ ਕੀ, ਜਹਾਜ਼ ਤੇ ਚੜ ਗਿਆ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਜੇ ਜ਼ਿੰਦਗੀ ਰਹੀ ਤਾਂ ਅੱਗੋਂ ਸਤਿਗੁਰੂ ਜੀ ਜਿਵੇਂ ਬਖਸ਼ਿਸ਼ ਕਰਨਗੇ, ਕਿਰਪਾ ਕਰਨਗੇ, ਤਿਵੇਂ ਆਪ ਜੀ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਗੁਰਬਾਣੀ ਦੀ ਕਥਾ, ਜੇ ਧੰਨ ਗੁਰੂ ਨਾਨਕ ਸਾਹਿਬ ਬਾਜਾਂ ਵਾਲੇ, ਕਲਗੀਆਂ ਵਾਲੇ ਸਤਿਗੁਰੂ ਜੀ, ਹਾਜ਼ਰਾ ਹਜ਼ੂਰ, ਜ਼ਾਰਾ ਜ਼ਹੂਰ, ਸਰਬ ਕਲਾ ਭਰਪੂਰ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ, ਦਇਆ ਕਰਨਗੇ, ਤਾਂ ਸਾਧ ਸੰਗਤ ਅੱਗੋਂ ਵੀ ਪੜਾਂਗੇ। ਭੁੱਲਾਂ ਖਿਮਾ ਕਰ ਦਿਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।